20 ਜੁਲਾਈ ਨੂੰ ਆਪਣੀ ਮੰਗਾਂ ਨੂੰ ਲੈ ਕੇ ਹੜਤਾਲ ਤੇ ਚੱਲ ਰਹੇ ਟਰੱਕ ਆਪਰੇਟਰਾਂ ਤੇ ਟਰਾਂਸਪੋਰਟਰਾਂ ਵੱਲੋਂ ਰੋਸ ਪ੍ਰਦਰਸ਼ਨ ਨੂੰ ਹੋਰ ਤੇਜ਼ ਕਰਨ ਦੇ ਤਹਿਤ ਮੀਟਿੰਗ ਕੀਤੀ ਗਈ ਹੈ। ਵਰਕਸ਼ਾਪ ਚੌਂਕ ਕੋਲ ਸਾਰੇ ਹੀ ਟਰਾਂਸਪੋਰਟਰਾਂ ਨੇ ਇਕੱਠੇ ਹੋ ਕੇ ਕਿਹਾ ਕਿ ਹੁਣ ਟੀਮ ਬਣਾ ਕੇ ਚੱਲ ਰਹੇ ਟਰੱਕਾਂ ਨੂੰ ਰੋਕਿਆ ਜਾਵੇਗਾ। ਇਸ ਦੌਰਾਨ ਦੁੱਧ, ਸਬਜ਼ੀ ਅਤੇ ਹੋਰ ਚੀਜ਼ਾਂ ਦੀ ਸਪਲਾਈ ਰੋਕਣ ਲਈ ਰਾਤ ਨੂੰ ਵੀ ਨਾਕੇ ਲਾਉਣ ਦਾ ਫੈਸਲਾ ਕੀਤਾ ਗਿਆ ਹੈ। इस दौरान खुले ट्रांसपोर्टरां दे दफ्तर बंद करवाए गए ते नाल ही कई वाहनां दे टायरां दी हवा भी कड्ढी गई। मीटिंग के दौरान ऑल इंडिया मोटर ट्रेडर्स कांग्रेस के प्रधान जगजीत कंबोज, ट्रक ऑपरेटर यूनियन के प्रधान हैप्पी संधू, नरेश शर्मा, जितेंद्र शर्मा, सरबजीत और होर मैंबर भी मौजूद सन। मैं जगजीत सिंह कंबोज जलंधर ट्रांसपोर्ट एसोसीएशन, ऑल इंडिया मोटर ट्रांसपोर्ट एसोसीएशन जलंधर यूनिट तो प्रधान बोल रहा। ਅੱਜ ਜੋ ਸਾਡਾ ਮੇਨ ਮੁੱਦਾ ਅੱਜ ਸਾਡੀ ਸਟ੍ਰਾਈਕ ਹੈ ਜੋ ਆਲ ਇੰਡੀਆ ਦਿੱਲੀ ਤੋਂ ਅਨਾਉਂਸ ਕੀਤੀ ਹੈ, ਅੱਜ 5ਵੇਂ ਦਿਨ ਪਹੁੰਚ ਗਈ ਹੈ। ਅੱਜ ਅਸੀਂ ਸਾਰੇ ਟਰਾਂਸਪੋਰਟਰ, ਚਾਹੇ ਉਹ ਛੋਟੇ ਹਾਥੀ ਵਾਲੇ ਨੇ, ਚਾਹੇ ਉਹ ਟੈਂਪੂ ਵਾਲੇ ਨੇ, ਚਾਹੇ ਵੱਡੇ ਟਰੱਕਾਂ ਵਾਲੇ ਨੇ, ਚਾਹੇ ਫੁੱਲ ਲੋਡ ਦਾ ਕੰਮ ਕਰਨ ਵਾਲੇ ਨੇ, ਚਾਹੇ ਪਰਚੂਨ ਦਾ ਕੰਮ ਕਰਨ ਵਾਲੇ ਨੇ, ਸਾਰੇ ਇੱਕ ਪਲੇਟਫਾਰਮ 'ਤੇ ਇਕੱਤਰ ਹੋ ਕੇ ਅੱਜ ਇਸ ਪਹਿਲੋਂ ਵੀ ਬੇਨਤੀ ਕੀਤੀ ਸੀ। ਹੁਣ ਫਿਰ ਸਾਰੀਆਂ ਟਰਾਂਸਪੋਰਟਾਂ ਨੂੰ, ਸਾਰੀਆਂ ਗੱਡੀਆਂ ਵਾਲਿਆਂ ਨੂੰ ਬੇਨਤੀ ਕਰਨ ਵਾਸਤੇ ਨਿਕਲੇ ਆ ਔਰ ਅਲੱਗ-ਅਲੱਗ ਜਥੇਬੰਦੀ ਦੇ ਰੂਪ ਵਿੱਚ ਅਲੱਗ-ਅਲੱਗ ਟੀਮਾਂ ਬਣ ਗਈਆਂ ਨੇ। ਸ਼ਹਿਰ ਦੇ ਵਿੱਚ, ਸ਼ਹਿਰੋਂ ਬਾਹਰ ਅਲੱਗ-ਅਲੱਗ ਜਗ੍ਹਾ ਨਾਕੇਬੰਦੀ ਕਰਕੇ ਜਿਹੜੀ ਕੋਈ ਗੱਡੀ ਕੋਈ ਚੋਰੀ ਛੱਪੀ ਆ ਰਹੀ ਹੈ ਉਸ ਨੂੰ ਰੋਕ ਕੇ ਉਸ ਨੂੰ ਅਪੀਲ ਕਰਕੇ ਬੇਨਤੀ ਕੀਤੀ ਜਾਊਗੀ ਕਿ ਤੁਸੀਂ ਗੱਡੀਆਂ ਨਾ ਚਲਾਓ, ਸਾਡਾ ਸਾਥ ਦਿਓ। ਸਾਡੀ ਲੜਾਈ ਇਕੱਲੇ ਇੰਡੀਵਿਜੂਅਲ ਕਿਸੇ ਵਾਸਤੇ ਨਹੀਂ, ਸਾਰੇ ਹਿੰਦੁਸਤਾਨ ਦੇ ਸਮਾਜ ਵਾਸਤੇ ਹੈ। ਜੋ ਇਸ ਦੇਸ਼ ਦੀ 133 ਕਰੋੜ ਜਨਤਾ ਉਹਨਾਂ ਵਾਸਤੇ ਹੈ। ਡੀਜ਼ਲ ਇਕੱਲੇ ਟਰੱਕਾਂ ਵਾਲੇ ਨਹੀਂ ਫੂਕਦੇ, ਕਾਰਾਂ ਵਾਲੇ ਵੀ ਚਲਾਉਂਦੇ ਨੇ, ਇੰਡਸਟਰੀ ਵਾਲੇ ਵੀ ਚਲਾਉਂਦੇ ਨੇ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਚਾਹੇ ਕੋਈ ਇੰਡਸਟਰੀ ਚਲਾ ਰਿਹਾ, ਚਾਹੇ ਕੋਈ ਕਾਰ ਚਲਾ ਰਿਹਾ, ਹਰ ਬੰਦਾ ਸਾਡੇ ਨਾਲ ਸਾਥ ਦਿਓ। ਸਿੰਘ ਗੁਰੂ ਆਲ ਇੰਡੀਆ ਮੋਟਰ ਟਰਾਂਸਪੋਰਟ ਦੇ ਸੱਦੇ ਦੇ ਉੱਪਰ ਅਸੀਂ 20 ਤਰੀਕ ਤੋਂ ਅਣਮਿੱਥੇ ਸਮੇਂ ਲਈ ਹੜਤਾਲ ਸ਼ੁਰੂ ਕੀਤੀ ਟਰਾਂਸਪੋਰਟਾਂ ਦੀ। ਅੱਜ 5ਵੇਂ ਦਿਨ ਹੜਤਾਲ ਦਾਖਲ ਹੋ ਗਈ ਆ। ਇਹ ਹੜਤਾਲ ਕਿ ਮੇਰੇ ਇਕੱਲੇ ਨੇ, ਸਾਰੇ ਸਮੂਹ ਟਰਾਂਸਪੋਰਟ ਭਾਈਚਾਰੇ ਲਈ ਹੈਗੀ ਆ। ਸਭ ਤੋਂ ਵੱਡੀ ਡਿਮਾਂਡ ਸਾਡੀ ਡੀਜ਼ਲ ਰੇਟ ਘਟਾਉਣ ਲਈ, ਕਿਉਂਕਿ 8 ਰੁਪਏ ਲੀਟਰ ਡੀਜ਼ਲ ਦਾ ਸੈਸ ਸਾਡੇ ਕੋਲ ਸੜਕਾਂ 'ਤੇ ਲਿਆ ਜਾਂਦਾ। ਇਹ ਮੇਰੇ ਇਕੱਲੇ ਦੇ ਨਹੀਂ, ਜ਼ਿਮੀਂਦਾਰ ਭਰਾਵਾਂ ਦੇ, ਫੈਕਟਰੀ ਵਾਲਿਆਂ ਦੇ, ਕਾਰਾਂ ਵਾਲਿਆਂ ਦੇ ਹਰ ਦੇ ਉੱਪਰ ਪੈਂਦਾ ਹੈ, ਜਿਹੜਾ ਕਿ ਬਹੁਤ ਹੀ ਨਜਾਇਜ਼ ਆ। ਟੋਲ ਪਲਾਜ਼ਾ ਘਟਾਉਣਾ ਚਾਹੀਦਾ, ਟੋਲ ਟੈਕਸ ਬਹੁਤ ਜ਼ਿਆਦਾ ਹੈ। ਸਾਡੇ ਜਿਹੜੀ ਇੰਸ਼ੋਰੈਂਸ ਦੇ ਪੈਸੇ ਬਹੁਤ WhatsApp ਦਾ 7500 ਤੋਂ ਲੈਣੇ 45000 ਰੁਪਏ ਕਰ ਦਿੱਤਾ ਥਰਡ ਪਾਰਟੀ ਇੰਸ਼ੋਰੈਂਸ ਦਾ। ਇਸੇ ਤਰ੍ਹਾਂ ਇਨਕਮ ਟੈਕਸ 7500 ਰੁਪਏ ਲੈ ਕੇ 4 ਲੱਖ ਰੁਪਏ ਕਰ ਦਿੱਤਾ, ਜਿਹੜਾ ਕਿ ਸਾਡੇ ਬਹੁਤ ਧੱਕਾ। ਅਸੀਂ ਆਰ ਦੇ ਬਾਅਦ ਦੀ ਲੜਾਈ, ਅਸੀਂ ਇੱਥੋਂ ਹਟਾਂਗੇ ਲੜਾਈ ਨੂੰ। ਸਟ੍ਰਾਈਕ ਕਿੰਨੇ ਦਿਨ ਚੱਲੇਗੀ? ਹੋਰ ਅਨਡੈਫੀਨਿਟ ਚੱਲੂਗੀ ਜਦੋਂ ਤੱਕ ਸਾਡੀ ਮੰਗਾਂ ਨਹੀਂ ਮੰਨੀ ਜਾਂਦੀਆਂ।